جی بسم اللہ الرحمن الرحیم السلام علیکم ناظرین بیک صاحب اور صابری تھوڑی سیوا چ حاضر ہے اسی پنڈی پٹیاں تو حافظہ آباد جا رہے ہیں ایک شادی کی تقریب شرکت لی آئے ساں ساڑے دوست نے کلیم صاحب انہوں نے شادی سی تو ماشاء اللہ فسٹ ڈرائیو تے اسی جا رہے ہیں اسی صاحب گڈی چلا رہے ہیں تو یہ بھی لانگ ڈرائیو انہوں کی پہلی لانگ ڈرائیو سی تو میں کیا ایک بلاگ جڑا ہے شیئر کیتا جائے تھوڑے نال بھی اس گڈی کا سانو جڑی ہے اسی رسیو کیتی ہے 10 مارچ کو تے اس گڈی کا پہلا سفر ہے میں تھوڑا دکھانے ہاں سی سدر ہاتھ لا لیا کسی حد تک جڑا ہے وہ گرم ہو گیا ہے انی توقع نہیں سی کیتی جا رہی کہ مارچ کے مڈے چ گرمی سٹارٹ ہو جائے گی بارش ہو جائے تو وہ وکری گل ہے کہ موسم تھوڑا جہا چینج ہو جائے گا لیکن امید نہیں کہ موسم چینج ہوئے گا کنکاں جڑیاں نے وہ اپنے جوبن تے نے عروج تے نے نسر گئی نے ਇਹ ਹੁਣ ਸੀ ਸਾਹਿਬ ਕਿੰਨੀ ਦੇਰ ਲੈਣੀ ਹੈ ਕਣਕਾਂ ਨੇ ਪੱਕ ਜਾਣ ਦੀ ਇਹ ਹੁਣ ਬਸ ਇੱਕ ਮਹੀਨੇ ਤੱਕ ਇਨਸ਼ਾ ਅੱਲਾ ਅੱਛਾ ਤਿਆਰ ਹੋ ਠੀਕ ਹੋ ਮੋਟਰਵੇ ਦੀ ਸਹੂਲਤ ਜਿਹੜੀ ਹੈ ਉਹ ਆਵਾਮ ਵਾਸਤੇ ਢੇਰ ਸਾਰੀ ਲੋਕ ਜਿਹੜਾ ਦਿਨਾਂ ਦਾ ਸਫ਼ਰ ਹੈ ਉਹ ਘੰਟਿਆਂ 'ਚ ਮੁਕਾ ਲੈਂਦੇ ਨੇ ਇਹ ਫੈਸਲਾਬਾਦ ਪਿੰਡੀ ਪੱਟੀਆਂ ਮੋਟਰਵੇ ਸਾਹਮਣੇ ਨਜ਼ਰ ਆ ਰਹੀ ਹੈ ਬ੍ਰਿਜ ਕ੍ਰੋਸ ਕਰ ਰਹੇ ਹਾਂ ਅਸੀਂ ਗੱਡੀ ਦਾ ਮੀਟਰ ਚੈੱਕ ਕਰੀਏ ਅਤੇ ਉਹ ਬਾਬਾ ਹੰਡਰਡ ਜਾ ਰਿਹਾ 110 'ਤੇ ਜਾ ਰਹੀ ਨਸੀਰ ਸਾਹਿਬ ਤਾਂ ਮਾਸ਼ਾ ਅੱਲਾਹ ਬੜੇ ਐਕਸਪੀਰੀਅੰਸ ਡਰਾਈਵਰ ਨੇ ਬਾਹਰ ਵੀ ਬੜੀ ਜਿਹੜੇ ਬੰਦੇ ਬਾਹਰ ਗੱਡੀ ਚਲਾਈ ਹੈ ਉਹਨੂੰ ਪਾਕਿਸਤਾਨੀ ਗੱਡੀ ਜਿਹੜੀ ਹੈ ਉਹ ਕੁਝ ਨਹੀਂ ਆਉਂਦੀ ਨਾਲੇ ਮੋਟਰਵੇ 'ਤੇ ਬੰਦੇ ਨੂੰ ਉਂਝ ਵੀ ਨੀਂਦਰ ਆ ਜਾਂਦੀ ਰੋਟੀ ਹਾਂਜੀ ਬੰਦਾ ਖਾਣਾ ਖਾ ਕੇ ਅਤੇ ਏਸੀ 'ਚ ਆ ਕੇ ਪਵੇ ਅਤੇ ਅੱਗੋਂ ਮੋਟਰਵੇ 'ਤੇ ਹੋ ਜਾਏ ਗੱਡੀ ਅਤੇ ਉਹ ਫਿਰ ਜਿਹੜਾ ਉਹ ਨੀਂਦ ਆਉਣਾ ਤਾਂ ਇੱਕ ਲਾਜ਼ਮੀ ਅਮਰ ਹੈ ਨਾ ਸਾਹਿਬ ਇੱਧਰੋਂ ਜਾਈਏ ਨਾ ਅਤੇ ਕਲਰ ਕਾਰ ਹੁੰਦਾ ਰਸਤੇ 'ਚ ਅਤੇ ਕਲਰ ਕਾਰ 'ਤੇ ਐਟ ਐਸ ਐਂਗਲ ਦੀ ਚੜ੍ਹਾਈ ਹੈ ਉੱਥੇ ਫਿਰ ਉਹਨਾਂ ਨਾਲ ਨਾਲ ਨਾ ਬਣਾ ਛੜੇ ਨੇ ਸਲੈਬਾਂ ਬਣਾ ਛੜੀਆਂ ਨੇ ਰੇਡ ਬਣਾਈ ਜਿਹੜੀ ਗੱਡੀ ਦੀ ਬ੍ਰੇਕ ਕਿਉਂਕਿ ਉੱਥੇ ਬ੍ਰੇਕ ਲੈਦਰ ਗਰਮ ਹੋ ਜਾਂਦੇ ਨੇ ਅਤੇ ਬ੍ਰੇਕ ਲੈਦਰ ਗਰਮ ਹੋ ਕੇ ਪਿਘਲਦੇ ਨੇ ਉਹ ਫਿਰ ਆਉਂਦੇ ਨੇ ਜੀ ਬ੍ਰੇਕ ਫੇਲ ਹੋ ਜਾਣਾ ਉੱਧਰ ਨੂੰ ਚਾੜ ਦੇਵੇ ਕਿਉਂਕਿ ਉੱਥੇ ਚਾੜ ਕੇ ਅਤੇ ਫਿਰ ਉੱਥੋਂ ਉਹ ਥੱਲੇ ਉਹਨਾਂ ਦੇ ਪੱਥਰ ਨੇ ਅਤੇ ਪੱਥਰਾਂ ਦੇ ਨਾਲ ਗੱਡੀ ਜਿਹੜੀ ਹੈ ਨਾ ਉਹ ਰੁਕ ਜਾਂਦੀ ਅਤੇ ਬੜੇ ਐਸੇ ਚਾਂਸਿਸ ਹੋਏ ਨੇ ਲੋਕਾਂ ਨਾਲ ਅਤੇ ਮੋੜ ਵੀ ਬੜੇ ਨੇ ਅਤੇ ਚੜ੍ਹਾਈ ਵੀ ਬੜੀ ਹੈ ਉਸ ਸਾਈਡ 'ਤੇ ਮੋੜ ਜਿੱਥੇ ਆਉਂਦਾ ਉਹਦੇ ਉੱਤੇ ਉਹਨਾਂ ਵੱਡੇ ਟਾਇਰ ਜਿਹੜੇ ਨੇ ਟਰੈਕਟਰਾਂ ਦੇ ਉਹ ਨਾਲ ਰੱਸਿਆਂ ਨਾਲ ਬੰਨ ਛੜੇ ਹਾਂਜੀ ਕਿਉਂਕਿ ਅਗਰ ਮੋੜ ਕੱਢਦੇ ਹਾਂ ਬ੍ਰੇਕ ਫੇਲ ਹੋ ਜਾਏ ਅਤੇ ਤੁਸੀਂ ਟਰੈਕਟਰ ਅਗਰ ਅੱਲਾ ਨਾ ਕਰੇ ਅੱਲਾ ਗਤੀ ਵੀ ਨਾ ਕਰੇ ਜਾ ਕੇ ਟਕਰਾਓ ਅਤੇ ਉਹ ਟਰੈਕਟਰ ਦੇ ਟਾਇਰ ਨਾਲ ਬਚਤ ਹੋ ਜਾਂਦੀ ਹੈ ਵੱਡੀ ਗੱਲ ਅੱਜ ਮੋਟਰਵੇ 'ਤੇ ਟ੍ਰੈਫਿਕ ਦੀ ਜ਼ਿਆਦਤੀ ਦੀ ਇਹ ਵੇ ਕਿ ਹਾਫਜ਼ਾਬਾਦ ਅੱਜ ਖਾਨ ਸਾਹਿਬ ਤਸ਼ਰੀਫ ਲਿਆ ਰਹੇ ਨੇ ਇਮਰਾਨ ਖਾਨ ਸਾਹਿਬ ਅਤੇ ਲੋਕ ਜਿਹੜੇ ਨੇ ਉਹ ਜਿੰਨਾ
अफजामा तो गुजरना सी उन्होंने वास्ते अज बहुत ज़्यादा दिक्कत है, उन्होंने दिक्कत पेश आ रही है ते वो मोटरवे से सफर कर रहे हैं। सीज एक बार क्या होया सी पिछले साल जेड़ा ना पिटी पटिया इंटरचेंज तो अगे जाइए ना तो ऐस ना येलो लाइन है ना साइड से लगी इनते ऐस बन्नी दे यानी बानवे वाली बन्नी के विचकार एक बंदा जाए नमाज बिछा के तो नमाज पढ़ रहा तीनों गड्डी जी है ना वो आई है बस गड्डी उन्हें सैड कराई उन्होंने यकीन मनी बाबे जेडे ने इन्होंने लिख पी भैया वेखो ना हम 120 स्पीड से जा रहा है। हाँ जी चीज आ गई थे मरी गई कंट्रोल करनी बड़ी मुश्किल सीधा खुलता बाकी सफर बड़ा आरामदेह बंदा सुस्ती का शिकार हो गए वापस आ रहे मोटरवेज मैंने टाइम लोड कर लिया जी हालांकि मोटरवे तो उतों काला शकाकू तो या कितनों जरा ना उतों लै कर तोड़ जरा ना खानगा डुबना तक कमो पेश बड़ा स्पीड भी आ गया ना तो बंदे का घंटा लग जाता तो उन्होंने ये भी पता सी कैमरा कितने कितने लगा है उन्हें जनाब सू 35 मिनट घड़ी के टाइम से खानगा डुबना खुले लो तो मैं उन्हें मूह लगे तो मैं करता की है पाया तो गड्डी अच लगता से जिमें जी उठ रही साइड से काश्तकारी के जदीद तरीके लाए गए ने मियाँ मनशे के फार्म ने जमीन है तो उन्होंने पानी देन का दवाइया जड़िया सारिया दवाइया ने इस्तेमाल का तरीकाकार भी अपना है लोग तरक्की कर रहे हैं दिन रात आल्टो की XR की गल करिए तो सानू तो किसी हद तक माशाल्लाह बड़ी पसंद आई उहदा इंजन उहदा जिहड़ा AC है म्यूजिक सिस्टम उस तो हट के क्यों जी सीर साहब जी उहदी एवरेज है हाँ जी 17-18 किलोमीटर हाँ जी बाकी भाई ये गड्डी ना अगे जिहड़े सुके सी ना उहदे नाल खुली है मैं बड़ा आराम बैठा वा मुझे भी बहुत ही आराम लग रही बाकी किसी भी चीज़ ना अगर ज्यादती करिए तो उस तुहाडे नाल ज्यादती कर सुखे की मरियमबाद इंटरचेंज जिहड़ा वो कुछ किलोमीटर के फासले ते मेरा ख्याल 1-2 किलोमीटर का फासला है जिन्हों असी कोड सर्वर इंटरचेंज भी आखने भी बिल्कुल नेड़े वे तो हाँ जी इतने लिया के अटैच कर रहे सी पैक का हिस्सा जी हाँ
ਹਾਂ ਉਹ ਵੀ ਆਖਦਾ ਸੀ ਪਿਆ ਵੀ ਟਰਾਲਾ ਤੁਹਾਡਾ ਜਿਹੜਾ ਜੁਮੇ ਵਾਲੇ ਦਿਨ ਪਹੁੰਚਣਾ ਹਾਂਜੀ ਜੁਮੇ ਵਾਲੇ ਦਿਨ ਸੁਬਹਾ ਸੁਬਹ ਕਾਲ ਆ ਗਈ ਕੋਡ ਸਰਵਰ ਇੰਟਰਚੇਂਜ ਤੇ ਜਿਹਨੂੰ ਸੁੱਕੇ ਕੀ ਮਰੀਆਂ ਬਾਲ ਇੰਟਰਚੇਂਜ ਨਾਂ ਦਿੱਤਾ ਜਾਂਦਾ ਹੈ ਉੱਥੇ ਅਸੀਂ ਕੋਡ ਸਰਵਰ ਪਹੁੰਚ ਗਏ ਹਾਂ ਬਾਕੀ ਅਗਰ ਗੱਲ ਕਰੀਏ ਨਾ ਤੇ ਮਹਿਰਾਨ ਤੋਂ ਵੀ ਮੈਨੂੰ ਜਿਹੜੀ ਹੈ ਨਾ ਇਹਦਾ ਸਿਸਟਮ ਠੀਕ ਲੱਗਾ ਮਹਿਰਾਨ 'ਚ ਏ ਸੀ ਹੁੰਦਾ ਸੀ ਹਾਂਜੀ ਉਹਦੇ 'ਚ ਹੁੰਦਾ ਸੀ ਏ ਸੀ ਲੇਕਿਨ ਉਹ ਇੰਜਨ ਜਿਹੜਾ ਸੀ ਇੱਦਾਂ ਨਹੀਂ ਸੀ ਇਹਦੀ ਲੁੱਕ ਦਾ ਤੇ ਉਹਦੀ ਲੁੱਕ ਦਾ ਹੀ ਬੜਾ ਫਰਕ ਉਹ ਮੈਂ ਕੋਈ 7.25 ਲੱਖ ਦੀ ਗੱਡੀ ਸੀ ਇਹ 17 ਲੱਖ ਦੀ 10 ਲੱਖ ਵੈਗਨਾਰ ਵੀ 660 ਸੀ ਸੀ ਕੋ ਜ਼ਿਆਦਾ ਹੈ ਹਜ਼ਾਰ ਸੀ ਸੀ ਫੈਮਿਲੀ ਵਾਸਤੇ ਬਿਹਤਰੀਨ ਗੱਡੀ ਬੜੀ ਅੱਛੀ ਅਗਰ ਵੇਖਿਆ ਜਾਏ ਆਰਾਮ ਨਾਲ ਅਤੇ ਬਹਿਣ ਅਤੇ 400 ਵਾਲੀਆਂ ਸਨੇ ਡਰਾਈਵਰ ਉਹ ਆਰਾਮ ਦੇ ਕੁਝ ਫਿਰ ਬਹਿ ਪੰਜ ਵੀ ਜਾਂਦੀਆਂ ਨੇ ਪਿੱਛੇ ਜਿਹੜੀ ਚੌਥੀ ਸਵਾਰੀ ਹੈ ਉਹ ਨਾ ਮੁਮਕਿਨ ਪੰਜ ਸਵਾਰੀਆਂ ਭਾਈ ਬਣਨੀਆਂ ਚਾਹੀਦੀਆਂ ਨੇ ਪੰਜ ਭਾ ਕੇ ਪੰਜਵੀਂ ਸਵਾਰੀ ਨਾਲ ਲੱਗਦੀਆਂ 4 ਵੀ ਆਵਾਜ਼ਾਂ ਰੇਲਵੇ ਕਰਾਸਿੰਗ ਇੱਥੋਂ ਹੁੰਦੀ ਹੈ ਮੋਟਰਵੇ ਦੇ ਥੱਲਿਓਂ ਰੇਲਵੇ ਲਾਈਨ ਗੁਜ਼ਰਦੀ ਹੈ ਜਿਹੜੀ ਵਜ਼ੀਰਾਬਾਦ ਖਾਨੇਵਾਲ ਫੈਸਲਾਬਾਦ ਰੇਲਵੇ ਲਾਈਨ ਹੈ ਉਹ ਗੁਜ਼ਰਦੀ ਹੈ ਅਤੇ ਅਸੀਂ ਵੀ ਹੁਣ ਇਨਸ਼ਾਅੱਲਾ ਜਲਦੀ ਉਤਰ ਜਾਵਾਂਗੇ ਖਾਨਗੜ੍ਹ ਡੋਗਰਾ ਇੰਟਰਚੇਂਜ ਵੀ ਨਜ਼ਦੀਕ ਹੀ ਆ ਰਿਹਾ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਤੁਸੀਂ ਮਜ਼ਾ ਆਇਆ ਹੋਵੇਗਾ ਸਾਡੇ ਨਾਲ ਸਫ਼ਰ ਕਰਕੇ ਅਤੇ ਤੁਹਾਨੂੰ ਅੱਜ ਦਾ ਬਲਾਗ ਪਸੰਦ ਆਇਆ ਹੋਵੇਗਾ ਪਸੰਦ ਆਵੇ ਤਾਂ ਲਾਈਕ ਕਰੋ ਸ਼ੇਅਰ ਕਰੋ ਚੈਨਲ ਨੂੰ ਸਬਸਕ੍ਰਾਈਬ ਕਰੋ ਇਹਦੇ ਨਾਲ ਹੀ ਸਭ ਸਭ ਨੂੰ ਇਜਾਜ਼ਤ ਦਿਓ ਰੱਬ ਰੱਖੋ